ਹਾਂਜੀ, ਅੱਜ ਅਸੀਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਔਰ ਸਿਰਾ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਸਰਦਾਰ ਗੁਰਪ੍ਰਤਾਪ ਸਿੰਘ ਜੀ ਬਟਾਲਾ ਜੀ ਦਾ, ਸਾਡੇ ਸਾਬਕਾ ਐਸ ਡੀ ਪੀ ਕੋਰ ਜੀ ਦਾ, ਜਿਨ੍ਹਾਂ ਨੇ ਪਾਰਟੀ ਦੇ ਬਹੁਤ ਛੋਟੇ ਜਿਹੇ ਵਰਕਰ ਨੂੰ ਜਨਰਲ ਕੌਂਸਲ ਦਾ ਜਿਹੜਾ ਉਹ ਮੈਂਬਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਪਣੇ ਵਰਕਰ ਨੂੰ ਐਡਾ ਵੱਡਾ ਮਾਣ ਦੇ ਸਕਦੀ। ਔਰ ਜਿੱਥੋਂ ਤੱਕ ਲੋਕ ਸਭਾ ਹਲਕੇ ਦੀ ਗੱਲ ਆ, ਜਿੱਥੋਂ ਮਹਿੰਦਰ ਸਿੰਘ ਕੇਪੀ ਜਿਹੜੇ ਇਸ ਵੇਲੇ ਉਮੀਦਵਾਰ ਆ, ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਬਹੁਤ ਵੱਡੀ ਰੇਡ ਨਾਲ ਮਹਿੰਦਰ ਸਿੰਘ ਕੇਪੀ ਜਿਹੜੇ ਆ ਉਹ ਜਿੱਤਣ ਜਾ ਰਹੇ ਆ। ਲੋਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਿਹੜੇ ਕਿ ਨਹੀਂ ਰਹੇ ਹੁਣ, ਜਿਨ੍ਹਾਂ ਦੀ ਸਰਕਾਰ ਦਾ ਅਸਰ ਰਹੀ ਆ, ਉਹਨਾਂ ਦੇ ਕੀਤੇ ਕੰਮਾਂ ਨੂੰ ਅੱਜ ਫਿਰ ਯਾਦ ਕਰ ਰਹੇ ਆ। ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੀ ਰਹਿਨਮਾਈ ਦੇ ਹੇਠ ਇੱਕ ਇੱਕ ਵੋਟ ਜਿਹੜੀ ਆ 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭੁਗਤਾਉਣਗੇ। ਔਰ ਜਿੱਤ ਜਿਹੜੀ ਆ ਉਹ 100% ਜਿਹੜੀ ਯਕੀਨੀ ਹੈ ਸਰਦਾਰ ਮਹਿੰਦਰ ਸਿੰਘ ਜੀ ਕੇਪੀ ਜੀ, ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੜੀ ਵੱਡੀ ਗਿਣਤੀ ਦੇ ਨਾਲ ਔਰ ਬੜੇ ਵੱਡੇ ਹੁੰਗਾਰੇ ਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਉਭਰੇ। ਕਿਸ ਤਰੀਕੇ ਦਾ ਹੁੰਗਾਰਾ ਜਿਹੜਾ ਆਦਮਪੁਰ ਦੇ ਹਲਕੇ 'ਚ? ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸਾਡੀ ਸ਼ੇਰ ਦੀ ਚੌਥੀ ਮੀਟਿੰਗ ਹੈ ਮਾਨਕਰਾਈ ਪਿੰਡ ਦੇ ਵਿੱਚ, ਔਰ ਇਹ ਬੜਾ ਇੱਕ ਮਹੱਤਵਪੂਰਨ ਪਿੰਡ ਹੈ ਮਾਨਕਰਾਈ, ਆਦਮਪੁਰ ਭੋਗਪੁਰ ਹਲਕੇ ਦਾ। ਇੱਥੇ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਆ, ਜਦੋਂ ਮੈਂ ਇਸ ਹਲਕੇ ਦਾ ਇੰਚਾਰਜ ਕੀਤੇ ਆ, ਭੋਗਪੁਰ ਦੀ ਸ਼ੂਗਰ ਮਿੱਲ ਇੱਥੇ ਦੀ ਬਹੁਤ ਵੱਡੀ ਡਿਮਾਂਡ ਸੀ ਲੋਕਾਂ ਦੀ, ਉਹ ਇੱਥੋਂ 350 ਮੀਟ੍ਰਿਕ ਟਨ ਦੇ ਉੱਤੇ ਲਿਜਾ ਕੇ ਉਹਨਾਂ ਦੀ ਪੜ੍ਹਾਈ ਜਿਹੜੀ ਆ ਗਈ ਹੈ। ਤੋ ਇਸ ਇਲਾਕੇ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਉਸ ਚੀਜ਼ ਦਾ ਬੜਾ ਲਾਭ ਹੋਇਆ। ਬਹੁਤ ਸਾਰੀਆਂ ਸੜਕਾਂ ਵੀ ਇੱਥੇ ਬਣਾਈਆਂ ਗਈਆਂ, ਲੇਕਿਨ ਜਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੋਈ ਪੈਸਾ ਨਾ ਸੜਕਾਂ ਲਈ ਦਿੱਤਾ ਗਿਆ, ਨਾ ਕਿਸੇ ਪੰਚਾਇਤ ਨੂੰ ਦਿੱਤਾ ਗਿਆ, ਨਾ ਕਿਸੇ ਜੰਜ ਘਰ ਨੂੰ ਦਿੱਤਾ ਗਿਆ, ਨਾ ਸ਼ਗਨ ਸਕੀਮ, ਨਾ ਹੋਰ ਜਿਹੜੀਆਂ ਸਕੀਮਾਂ ਅੱਜ ਲੋਕ ਜਿਹੜੇ ਆ ਤਰ੍ਹਾਂ ਤਰ੍ਹਾਂ ਕਰਦੇ ਪਏ ਆ। ਤੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਇਲੈਕਸ਼ਨ ਮੁਹਿੰਮ ਆ, ਇਹਦੇ ਵਿੱਚ ਜਿਹੜੇ ਉਹ ਲੋਕ ਆ ਜਿਹੜੇ ਸਰਕਾਰ ਦੇ ਝੂਠੇ ਲਾਰਿਆਂ ਦੇ ਆਏ ਸੀ, ਉਹ ਹੁਣ ਫਿਰ ਵਾਪਸ ਸ਼੍ਰੋਮਣੀ ਅਕਾਲੀ ਦਲ ਆਓ ਜੀ।